ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ ਗਾਵਹੁ ਸੱਚੀ ਬਾਣੀ ਬਾਣੀ ਤੰਗ ਆਵਹੁ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਮਿੱਠੜੀ ਬਾਣੀ ਇਹ ਤੁਰ ਦਰਗਾਹ ਤੋਂ ਪਰਗਟ ਹੋਈ ਰੱਬੀ ਬਾਣੀ ਜੋ ਸਮੁੱਚੀ ਕਾਇਨਾਤ ਦੇ ਜੀਵਾਂ ਨੂੰ ਇੱਕੋ ਜਿਹੇ ਸਨੇਹਾ ਵਰਤਾ ਰਹੀ ਹੈ ਐਸੇ ਸੁਖ ਸੁਨੇਹੜੇ ਦੇ ਦਾਤੇ ਚਵਰ ਤਖਤ ਰਾਜ ਦੇ ਮਾਲਕ ਸਿਰ ਸ਼ਾਹਾਂ ਪਾਦਸ਼ਾ 10 ਪਾਤਸ਼ਾਹੀਆਂ ਦੀ ਆਤਮਕ ਜੋਤ ਨਿਰੰਕਾਰ ਪਰਮੇਸ਼ਵਰ ਦਾ ਸ਼ਬਦ ਸਰੂਪ ਹਾਜ਼ਰ ਨਾਜ਼ਰ ਗੁਰਦੇਵ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੇਰੇ ਸੋਹਣੇ ਸਤਿਗੁਰੂ ਦੇ ਪਿਆਰੇ ਪੁੱਤਰੋ ਤੇ ਸਿਆਣਿਓ ਧੀਓ ਪੰਥ ਸਰੂਪ ਖਾਲਸਾ ਜੀ ਗੱਜ-ਵਾਜ ਕੇ ਫਤਿਹ ਦੀ ਸਾਂਝ ਪਾਉਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਗੁਰਾਂ ਦੀ ਪਾਵਨ ਮਿਠੜੀ ਬਾਣੀ ਦੀ ਸੰਥਿਆ ਜੋ ਸੱਚੇ ਪਾਤਸ਼ਾਹ ਜੀ ਆਪ ਤਰੁਠ ਕੇ ਬਖਸ਼ਿਸ਼ ਤੇ ਖਾਤੇ ਦੇ ਵਿੱਚੋਂ ਤਰਸ ਕਰਕੇ ਇਹ ਸੇਵਾ ਲੈ ਰਹੇ ਨੇ ਵੱਡੇ ਭਾਗ ਨੇ ਜੋ ਪੂਰੇ ਕੀ ਸਮਰਾਥ ਦੀ ਇਸ ਬਾਣੀ ਦੀ ਸੰਥਿਆ ਸਤਿਗੁਰੂ ਆਪ ਬਖਸ਼ਿਸ਼ ਕਰਕੇ ਨਿਹਾਲ ਕਰ ਰਹੇ ਨੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ 1314 ਅੰਗ ਤੋਂ ਅੱਜ ਦੀ ਸੰਥਿਆ ਆਰੰਭ ਕਰੀਏ ਕਿਉਂਕਿ ਇਸ ਤੋਂ ਪਹਿਲਾਂ ਆਪ ਜੀ ਪੰਥ ਰੂਪ ਹੋ ਕੇ ਦਾਸਾਂ ਦੇ ਸੀਸ ਤੇ ਹੱਥ ਧਰ ਕੇ ਸੇਵਾ ਲੈ ਚੁੱਕੇ ਹੋ ਆਓ ਤਾਂ ਸ਼੍ਰੀ ਗੁਰੂ ਰਾਮਦਾਸ ਜੀ ਦੀ ਪਾਵਨ ਬਾਣੀ ਦੀ ਸੰਥਿਆ ਸ਼ਲੋਕ ਮਹੱਲਾ 4 ਦੇ ਪਾਵਨ ਸਿਰਲੇਖ ਹੇਠ ਵਿਆਕਰਣ ਦੀ ਸ਼ੁੱਧੀਆਂ ਦਾ ਧਿਆਨ ਧਰ ਕੇ ਬਾਣੀ ਨੂੰ ਕਿਵੇਂ ਪੜਨਾ ਤਾਂ ਜੋ ਸ਼ੁੱਧ ਬਾਣੀ ਪੜਿਆਂ ਗੁਰਬਾਣੀ ਦੀ ਪਾਵਨ ਪਵਿੱਤਰ ਵਿਚਾਰ ਰਿਧੈ ਧਾਰਨ ਕਰ ਸਕੀਏ ਅਰਦਾਸ ਕਰਨਾ ਸਤਗੁਰੂ ਬਾਣੀ ਦੇ ਸੁਭਾਅ ਦੀ ਠੰਡਕ শীতলਤਾ ਸਾਡੇ ਸਾਰਿਆਂ ਦੇ ਰਿਧੈ ਵਸਾਉਂ ਕਿਉਂਕਿ ਬਾਣੀ ਦਾ ਸੁਭਾਅ ਹੈ ਜਿਵੇਂ ਪਿਤਾ ਜੀ ਫਰਮਾਉਂਦੇ ਨੇ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮ ਗਤ ਮੇਰੀ ਜਲਨ 부ਝੀ ਸੀਤਲ ਹੋਏ ਮਨੁਆ ਸਤਗੁਰ ਕਾ ਦਰਸਨ ਪਾਏ ਜਿਓ ਸੋ ਹਿਰਦੇ ਨੂੰ ਠੰਡੀਰ ਵਰਤਾਉਣ ਵਾਲੀ ਇਹ ਪਾਵਨ ਬਾਣੀ ਹਉ ਜੀ ਸੰਥਿਆ ਆਰੰਭ ਕਰਦੇ ਹਾਂ ਸਲੋਕ ਮਹੱਲਾ ਚੌਥਾ ਹਰ ਹਰ ਅੰਮ੍ਰਿਤ ਨਾਮ ਰਸ ਹਰ ਅੰਮ੍ਰਿਤ ਹਰ ਉਰਧਾਰ ਵਿੱਚ ਸੰਗਤ ਹਰ ਪ੍ਰਭ ਵਰਤਦਾ ਬੁਝੋ ਸ਼ਬਦ ਵਿਚਾਰ ਮਨ ਹਰ ਹਰ ਨਾਮ ਧਿਆਇਆ ਬਿਖ ਹਉ ਮੈਂ ਕਢੀ ਮਾਰ ਜਿਨ ਹਰ ਹਰ ਨਾਮ ਨਾ ਚੇਤੇਉ ਤਿਨ ਜੂਐ ਜਨਮ ਸਭ ਹਾਰ ਗੁਰ ਤੁਠਾ ਹਰ ਚੇਤਾਇਆ ਹਰ ਨਾਮ ਹਰ ਉਰ ਧਾਰ ਜਨ ਨਾਨਕ ਤੇ ਮੁਖ ਉਜਲੇ ਤਿਤ ਸਚਾ ਦਰਬਾਰ ਮਹੱਲਾ ਚੌਥਾ ਹਰ ਕੀਰਤ ਉੱਤਮ ਨਾਮ ਹੈ ਵਿੱਚ ਕਲਯੁਗ ਕਰਨੀ ਸਾਰ ਮਤ ਗੁਰਮਤ ਕੀਰਤ ਪਾਈਐ ਹਰ ਨਾਮਾ ਹਰ ਓਰ ਹਾਰ ਵਡਭਾਗੀ ਜਿਨ ਹਰ ਧਿਆਇਆ ਤਿਨ ਸੌਪਿਆ ਹਰ ਭੰਡਾਰ ਬਿਨ ਨਾਵੈ ਜੇ ਕਰਮ ਕਮਾਵਣੇ ਨਿਤ ਹਉ ਮੈਂ ਹੋਏ ਖੁਵਾਰ ਜਲ ਹਸਤੀ ਮਲ ਨਾ ਵਾਲੀਐ ਸਿਰ ਭੀ ਫਿਰ ਪਾਵੈ ਛਾਰ ਹਰ ਮਿਲ ਹੋ ਸਤਗੁਰ ਦਇਆ ਕਰ ਮਨ ਵਸੈ ਏਕ ਅੰਕਾਰ ਜਿਨ ਗੁਰਮੁਖ ਸੁਣ ਹਰ ਮੰਨਿਆ ਜਨ ਨਾਨਕ ਤਿੰਨ ਜੈਕਾਰ ਪੌੜੀ RAM ਨਾਮ ਵਖਰ ਹੈ ਉਤਮ ਹਰ ਨਾਇਕ ਪੁਰਖ ਹਮਾਰਾ ਹਰ ਖੇਲ ਕੀਆ ਹਰ ਆਪੇ ਵਰਤਾ ਸਭ ਜਗਤ ਕੀਆ ਵਣਜਾਰਾ ਸਭ ਜੋਤ ਤੇਰੀ ਜੋਤੀ ਵਿੱਚ ਕਰਤੇ ਸਭ ਸਚ ਤੇਰਾ ਪਾਸਾਰਾ ਸਭ ਧਿਆਵਹਿ ਤੁਧ ਸਫਲ ਸੇ ਗਾਵਹਿ ਗੁਰਮਤੀ ਹਰਿ ਨਿਰੰਕਾਰਾ ਸਭ ਚਵਹ ਮੁਖੋ ਜਗਨਨਾਥ ਜਗਨਨਾਥ ਜਗਜੀਵਨੋ ਜਿਤ ਭਵਜਲ ਪਾਰ ਉਤਾਰਾ ਸ਼ਲੋਕ ਮਹੱਲਾ ਚੌਥਾ ਹਮਰੀ ਜਹਿਬਾ ਏਕ ਪ੍ਰਭ ਹਰ ਕੇ ਗੁਣ ਅਗਮ ਅਥਾਹ ਹਮ ਕਿਉ ਕਰ ਜਪਹਿ ਅਣਿਆ ਹਰ ਤੁਮ ਵੱਡ ਅਗਮ ਅਗਾਹ ਹਰ ਦੇਹੋ ਪ੍ਰਭੂ ਮਤ ਊਤਮਾ ਗੁਰ ਸਤਗੁਰ ਕੈ ਪਗ ਪਾਹ ਸਤ ਸੰਗਤ ਹਰ ਮੇਲ ਪ੍ਰਭ ਹਮ ਪਾਪੀ ਸੰਗ ਤਰਾਹ ਜਨ ਨਾਨਕ ਕਉ ਹਰ ਬਖਸ਼ ਲੈਹੋ ਹਰ ਟੁੱਠਾ ਮੇਲ ਮਿਲਾਹ ਹਰ ਕਿਰਪਾ ਕਰ ਸੁਣ ਬੇਨਤੀ ਹਮ ਪਾਪੀ ਕਿਰਮ ਤਰਾਹ ਮਹੱਲਾ ਚੌਥਾ ਹਰ ਕਰੋ ਕਿਰਪਾ ਜਗ ਜੀਵਨਾ ਗੁਰ ਸਤਗੁਰ ਮੇਲ ਦਿਆਲ ਗੁਰ ਸੇਵਾ ਹਰ ਹੰ ਭਾਈ ਆ ਹਰ ਹੋਆ ਹਰ ਕਿਰਪਾਲ ਸਭ ਆਸਾ ਮਨਸਾ ਵਿਸਰੀ ਮਨ ਚੂਕਾ ਆਲ ਜੰਜਾਲ ਗੁਰ ਤੁਠੈ ਨਾਮ ਦਰੜਾਇਆ ਹਮ ਕੀਏ ਸ਼ਬਦ ਨਿਹਾਲ ਜਨ ਨਾਨਕ ਅਟੁੱਟ ਧਨ ਪਾਇਆ ਹਰ ਨਾਮਾ ਹਰ ਧਨ ਮਾਲ ਪੌੜੀ ਹਰ ਤੁਮ ਵੱਡ ਵੱਡੇ ਵੱਡੇ ਵੱਡ ਊਚੇ ਸਭ ਉਪਰ ਵੱਡੇ ਵਡਾਉਣਾ ਜੋ ਧਿਆਵਹਿ ਹਰ ਅਪਰੰਪਰ ਹਰ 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 ਧਿਆਏ ਹਰੇ ਤੇ ਹੋਣਾ ਜੋ ਗਾਵਹਿ ਸੁਣਹਿ ਤੇਰਾ ਜਸ ਸੁਆਮੀ ਤਿਨ ਕਾਟੇ ਪਾਪ ਕਟੋਨਾ ਤੁਮ ਜੈਸੇ ਹਰ ਪੁਰਖ ਜਾਣੇ ਮਤ ਗੁਰਮਤ ਮੁਖ ਵੱਡ ਵੱਡ ਭਾਗ ਵਡੋਨਾ ਸਭ ਧਿਆਵੋ ਆਦ ਸਤੇ ਜੁਗਾਦ ਸਤੇ ਪ੍ਰਤਖ ਸਤੇ ਸਦਾ ਸਦਾ ਸਤੇ ਜਨ ਨਾਨਕ ਦਾਸ ਦਸੋਨਾ ਸ਼ਲੋਕ ਮਹੱਲਾ ਚੌਥਾ ਹਮਰੇ ਹਰ ਜਗ ਜੀਵਨਾ ਹਰ ਜਪਿਓ ਹਰ ਗੁਰ ਮੰਤ ਹਰ ਅਗਮ ਅਗੋਚਰ ਅਗਮ ਹਰ ਹਰ ਮਿਲਿਆ ਆਏ ਅਚਿੰਤ ਹਰ ਆਪੇ ਘਟ ਘਟ ਵਰਤਦਾ ਹਰ ਆਪੇ ਆਪ ਬੇਅੰਤ ਹਰ ਆਪੇ ਸਭ ਰਸ ਭੋਗਦਾ ਹਰ ਆਪੇ ਕਬਲਾ ਕੰਤ ਹਰ ਆਪੇ ਭਿਖਿਆ ਪੈਂਦਾ ਸਭ ਸਿਸ਼ਟ ਉਪਾਈ ਜੀ ਜੰਤ ਹਰ ਦੇਵੋ ਦਾਨ ਦਿਆਲ ਪ੍ਰਭ ਹਰ ਮੰਗ ਹੈ ਹਰ ਜਨ ਸੰਤ ਜਨ ਨਾਨਕ ਕੇ ਪ੍ਰਭ ਆਏ ਮਿਲ ਹਮ ਗਾਵਹਿ ਹਰ ਗੁਣ ਛੰਤ ਮਹੱਲਾ ਚੌਥਾ ਹਰ ਪ੍ਰਭ ਸੱਜਣ ਨਾਮ ਹਰ ਮੈਂ ਮਨ ਤਨ ਨਾਮ ਸਰੀਰ ਸਭ ਆਸਾ ਗੁਰਮੁਖ ਪੂਰੀਆ ਜਾਨ ਨਾਨਕ ਸੁਣ ਹਰ ਧੀਰ ਪੌੜੀ ਹਰ ਊਤਮ ਹਰਿਆ ਨਾਮ ਹੈ ਹਰ ਪੁਰਖ ਨਿਰੰਜਨ ਮੌਲਾ ਜੋ ਜਪਦੇ ਹਰ ਹਰ ਦਿਨ ਸ ਰਾਤ ਤਿਨ ਸੇਵੇ ਚਰਨ ਨਿਤ ਕੌਲਾ ਨਿਤਸਾਰ ਸੰਭਾਲੇ ਸਭ ਜੀਅ ਜੰਤ ਹਰ ਵਸੈ ਨਿਕਟ ਸਭ ਜੌਲਾ ਸੋ ਬੁਝਾਏ ਜਿਸ ਆਪ ਬੁਝਾਏ ਸੀ ਜਿਸ ਸਤਗੁਰ ਪੁਰਖ ਪ੍ਰਭ ਸੌਲਾ ਸਭ ਗਾਵਹੁ ਗੁਣ ਗੋਵਿੰਦ ਹਰੇ ਗੋਵਿੰਦ ਹਰੇ ਗੋਵਿੰਦ ਹਰੇ ਗੁਣ ਗਾਵਤ ਗੁਣੀ ਸਮੌਲਾ ਸ਼ਲੋਕ ਮਹੱਲਾ ਚੌਥਾ ਸੁਤਿਆਂ ਹਰ ਪ੍ਰਭ ਚੇਤ ਮਨ ਹਰ ਸਹਿਜ ਸਮਾਧ ਸਮਾਏ ਜਨ ਨਾਨਕ ਹਰ ਹਰ ਚਾਓ ਮਨ ਗੁਰ ਤੁਠਾ ਮੇਲੇ ਮਾਏ ਮਹੱਲਾ ਚੌਥਾ ਹਰ ਇੱਕ ਸੇਤੀ ਪਰਹੜੀ ਹਰ ਇੱਕੋ ਮੇਰੇ ਚਿੱਤ ਜਨ ਨਾਨਕ ਇੱਕ ਆਧਾਰ ਹਰ ਪ੍ਰਭ ਇੱਕਸ ਤੇ ਗਤ ਪਤ ਪੌੜੀ ਪੰਚੇ ਸ਼ਬਦ ਵਜੇ ਮਤ ਗੁਰਮਤ ਵਡਭਾਗੀ ਅਨਹਦ ਵਜਿਆ ਆਨੰਦ ਮੂਲ ਰਾਮ ਸਬਦ ਏਖਿਆ ਗੁਰ ਸਬਦੀ ਗੋਵਿੰਦ ਗਜਿਆ ਆਦ ਜੁਗਾਦ ਵੇਸ ਹਰ ਏਕੋ ਮਤ ਗੁਰ ਮਤ ਹਰ ਪ੍ਰਭ ਭਜਿਆ ਹਰ ਦੇਵੋ ਦਾਨ ਦਇਾਲ ਪ੍ਰਭ ਜਨ ਰਖੋ ਹਰ ਪ੍ਰਭ ਲਜਿਆ ਸਭ ਧਨ ਕਹੋ ਗੁਰ ਸਤਗੁਰੂ ਗੁਰ ਸਤਗੁਰੂ ਜਿਤ ਮਿਲ ਹਰ ਪੜਦਾ ਕਜਿਆ ਸ਼ਲੋਕ ਮਹੱਲਾ ਚੌਥਾ ਭਗਤ ਸਰੋਵਰ ਉਛਲੈ ਸੁਪਰ ਭਰੇ ਵਹਨ ਜਿਨ੍ਹਾਂ ਸਤ ਗੁਰ ਮੰਨਿਆ ਜਨ ਨਾਨਕ ਵੱਡ ਭਾਗ ਲਹਨ ਮਹੱਲਾ ਚੌਥਾ ਹਰ ਹਰ ਨਾਮ ਅਸੰਖ ਹਰ ਹਰ ਕੇ ਗੁਣ ਕਥਨ ਨਾ ਜਾਹੇ ਹਰ ਹਰ ਅਗਮ ਅਗਾਧ ਹਰ ਜਨ ਕਿਤ ਵਿਦ ਮਿਲ ਹੈ ਮਿਲਾਹੇ ਹਰ ਹਰ ਜਸ ਜਪਤ ਜਪੰਤ ਜਨ ਇਕ ਤਿਲ ਨਹੀਂ ਕੀਮਤ ਪਾਏ ਜਨ ਨਾਨਕ ਹਰ ਅਗੰਮ ਪ੍ਰਭ ਹਰ ਮੇਲ ਲੈਹੋ ਲੜ ਲਾਏ ਪੌੜੀ ਹਰ ਅਗਮ ਅਗੋਚਰ ਅਗਮ ਹਰ ਕਿਉ ਕਰ ਹਰ ਦਰਸ਼ਨ ਪਿਖਾ ਕਿਛ ਵਖਰ ਹੋਏ ਸੁਵਰਨੀਐ ਤਿਸ ਰੂਪ ਨ ਰਖਾ ਜਿਸ 부ਝਾਏ ਆਪ 부ਝਾਏ ਦੇ ਸੋਈ ਜਨ ਦਿਖਾ ਸਤ ਸੰਗਤ ਸਤ ਗੁਰ ਚਟਸਾਲ ਹੈ ਜਿਤ ਹਰ ਗੁਣ ਸਿਖਾ ਤਨ ਧਨ ਸੋ ਰਸਨਾ ਧਨ ਕਰ ਤਨ ਸੋ ਪਾਧਾ ਸਤਿਗੁਰੂ ਜਿਤ ਮਿਲ ਹਰ ਲੇਖਾ ਲਿਖਾ ਸ਼ਲੋਕ ਮਹੱਲਾ ਚੌਥਾ ਹਰ ਹਰ ਨਾਮ ਅੰਮ੍ਰਿਤ ਹੈ ਹਰ ਜਪੀਐ ਸਤਿਗੁਰ ਪਾਏ ਹਰ ਹਰ ਨਾਮ ਪਵਿੱਤ ਹੈ ਹਰ ਜਪਤ ਸੁਨਤ ਦੁੱਖ ਜਾਏ ਹਰ ਨਾਮ ਤੇਨੀ ਆਰਾਧਿਆ ਜਿਨ ਮਸਤਕ ਲਿਖਿਆ ਤੁਰ ਪਾਏ ਹਰ ਦਰਗਹਿ ਜਨ ਪੈਨਾਈਐਨ ਜਿਨ ਹਰ ਮਨ ਵਸਿਆ ਆਏ ਜਾਨ ਨਾਨਕ ਤੇ ਮੁਖ ਉਜਲੇ ਜਿਨ ਹਰ ਸੁਣਿਆ ਮਨ ਪਾਏ ਮਹੱਲਾ ਚੌਥਾ ਹਰ ਹਰ ਨਾਮ ਨਿਧਾਨ ਹੈ ਗੁਰਮੁਖ ਪਾਇਆ ਜਾਏ ਜਿਨ ਧੁਰ ਮਸਤਕ ਲਿਖਿਆ ਤਿਨ ਸਤਗੁਰ ਮਿਲਿਆ ਆਏ ਤਨ ਮਨ ਸੀਤਲ ਹੋਇਆ ਸ਼ਾਂਤ ਵਸੀ ਮਨ ਆਏ ਨਾਨਕ ਹਰ ਹਰ ਚਾਉਂਦੇ ਆ ਸਭ ਦਾਲਦ ਦੁੱਖ ਲਹਿ ਜਾਏ ਪੌੜੀ ਹਉ ਵਾਰੇ ਆ ਤਿਨ ਕੋ ਸਦਾ ਸਦਾ ਜਿਨਾਂ ਸਤਗੁਰ ਮੇਰਾ ਪਿਆਰਾ ਦੇਖਿਆ ਜਿਨ ਕਉ ਮਿਲਿਆ ਮੇਰਾ ਸਤਿਗੁਰੂ ਜਿਨ ਕਉ ਧਰਮ ਅਸਤਕ ਲੇਖਿਆ ਹਰ ਅਗੰਤ ਧਾਇਆ ਗੁਰਮਤੀ ਤਿਸ ਰੂਪ ਨਹੀਂ ਪ੍ਰਭ ਰੇਖਿਆ ਗੁਰਬਚਨ ਧਾਇਆ ਜਿਨਾ ਅਗਮ ਹਰ ਤੇ ठाकुर ਸੇਵਕ ਰਲ ਏਕਿਆ ਸਭ ਕਹੋ ਮੁਖਹੁ ਨਰ ਨਰ ਹਰੇ ਨਰ ਨਰ ਹਰੇ ਨਰ ਨਰ ਹਰੇ ਹਰ ਲਾਹਾ ਹਰ ਭਗਤ ਵਿਸੇਖਿਆ ਸ਼ਲੋਕ ਮਹੱਲਾ ਚੌਥਾ RAM ਨਾਮ ਰਮ ਰਵ ਰਹੇ ਰਮ ਰਾਮੋ RAM ਰਮੀਤ ਕਟ ਕਟ ਆਤਮ RAM ਹੈ ਪ੍ਰਭ ਖੇਲ ਕੀਓ ਰੰਗ ਰੀਤ ਹਰ ਨਿਕਟ ਵਸੈ ਜਗ ਜੀਵਨਾ ਬਰਗਾਸ ਕਿਉ ਗੁਰ ਮੀਤ ਹਰ ਸੁਆਮੀ ਹਰ ਪ੍ਰਭ ਤិន ਮਿਲੇ ਜਿਨ ਲਿਖਿਆ ਤੁਰ ਹਰ ਪ੍ਰੀਤ ਜਨ ਨਾਨਕ ਨਾਮ ਧਿਆਇਆ ਗੁਰਬਚਨ ਜਪਿਓ ਮਨ ਚੀਤ ਮਹੱਲਾ ਚੌਥਾ ਹਰ ਪ੍ਰਭ ਸੱਜਣ ਲੋੜ ਲਹੋ ਭਾਗ ਵਸੈ ਵਡ ਭਾਗ ਗੁਰਪੂਰੈ ਦੇ ਖਲਿਆ ਨਾਨਕ ਹਰ ਲਿਵ ਲਾਗ ਪੌੜੀ ਧਨ ਧਨ ਸੁਹਾਵੀ ਸਫਲ ਘੜੀ ਜਿਤ ਹਰ ਸੇਵਾ ਮਨ ਬਾਣੀ ਹਰ ਕਥਾ ਸੁਣਾਵੋ ਮੇਰੇ ਗੁਰ ਸਿਖੋ ਮੇਰੇ ਹਰ ਪ੍ਰਭ ਅਕਥ ਕਹਾਣੀ ਕਿਉ ਪਾਈਐ ਕਿਉ ਦੇਖੀਐ ਮੇਰਾ ਹਰ ਪ੍ਰਭ ਸੁਘੜ ਸੁਜਾਣੀ ਹਰ ਮੇਲ ਦਿਖਾਏ ਆਪ ਹਰ ਗੁਰਬਚਨੀ ਨਾਮ ਸਮਾਣੀ ਤਿੰਨ ਵਿਟਹੋ ਨਾਨਕ ਵਾਰਿਆ ਜੋ ਜਪਦੇ ਹਰ ਨਿਰਬਾਣੀ ਸ਼ਲੋਕ ਮਹੱਲਾ ਚੌਥਾ ਹਰ ਪ੍ਰਭ ਰਤੇ ਲੋਇਣਾ ਗਿਆਨ ਅੰਜਨ ਗੁਰ ਦੇ ਮੈਂ ਪ੍ਰਭ ਸੱਜਣ ਪਾਇਆ ਜਨ ਨਾਨਕ ਸਹਿਜ ਮਿਲੇ ਮਹੱਲਾ ਚੌਥਾ ਗੁਰਮੁਖ ਅੰਤਰ ਸਾੰਤ ਹੈ ਮਨ ਤਨ ਨਾਮ ਸਮਾਏ ਨਾਮ ਚਿਤ ਵੇ ਨਾਮੋ ਪੜੈ ਨਾਮ ਰਹਿ ਲੇ ਬਲਾਈ ਨਾਮ ਪਦਾਰਥ ਪਾਈਐ ਚਿੰਤਾ ਗਈ ਬਿਲਾਏ ਸਤਗੁਰ ਮਿਲਿਆ ਨਾਮ ਊਪਜੈ ਤ੍ਰਿਸ਼ਨਾ ਭੁਖ ਸਭ ਜਾਏ ਨਾਨਕ ਨਾ ਮਰਤਿਆ ਨਾ ਮੋ ਪਲ ਪਾਏ ਪੌੜੀ ਤੁਧ ਆਪੇ ਜਗਤ ਉਪਾਏ ਕੈ ਤੁਧ ਆਪੇ ਵਸਗਤ ਕੀਤਾ ਇਕ ਮਨਮੁਖ ਕਰ ਹਰਾਇਨ ਇਕ ਨਾ ਮੇਲ ਗੁਰੂ ਤਿਨਾ ਜੀਤਾ ਹਰ ਉਤਮ ਹਰ ਪ੍ਰਭ ਨਾਮ ਹੈ ਗੁਰਬਚਨ ਸੁਭਾਗੈ ਲੀਤਾ ਦੁਖ ਦਾਲਦ ਸਭੋ ਲਹਿ ਗਿਆ ਜਾਉ ਨਾਉ ਗੁਰੂ ਹਰ ਦੀਤਾ ਸਭ ਸੇਵੋ ਮੋਹਨੋ ਮਨ ਮੋਹਨੋ ਜਗ ਮੋਹਨੋ ਜਿਨ ਜਗਤ ਉਪਾਏ ਸਭੋ ਵਸ ਕੀਤਾ ਸ਼ਲੋਕ ਮਹਲਾ 4 ਮਨ ਅੰਤਰ ਹਉ ਮੈ ਰੋਗ ਹੈ। ਭ੍ਰਮ ਭੂਲੇ ਮਨ ਮੁਖ ਦੁਰਜਨਾ। ਨਾਨਕ ਰੋਗ ਵੰਜਾਏ। ਮਿਲ ਸਤਗੁਰ ਸਾਧੂ ਸਜਨਾ। ਮਹੱਲਾ ਚੌਥਾ। ਮਨ ਤਨ ਤਾਮ ਸਗਰਵਾ। ਜਾਂ ਦੇਖਾਂ ਹਰ ਨੈਣੇ। ਨਾਨਕ ਸੋ ਪ੍ਰਭ ਮੈਂ ਮਿਲੈ। ਆਉ ਜੀਵਾ ਸਦ ਸੁਣੇ ਪੌੜੀ ਜਗਨਨਾਥ ਜਗਦੀ ਸਰ ਕਰਤੇ ਅਪਰੰਪਰ ਪੁਰਖ ਅਤੋਲ ਹਰ ਨਾਮ ਤੇ ਆਵੋ ਮੇਰੇ ਗੁਰ ਸਿਖੋ ਹਰ ਊਤਮ ਹਰ ਨਾਮ ਅਮੋਲ ਜਿਨ ਧਿਆਇਆ ਹਿਰਦੈ ਦਿਨਸ ਰਾਤ ਤੇ ਮਿਲੇ ਨਹੀਂ ਹਰ ਰੋਲ ਵੱਡ ਭਾਗੀ ਸੰਗਤ ਮਿਲੈ ਗੁਰ ਸਤਗੁਰ ਪੂਰਾ ਬੋਲ ਸਭ ਧਿਆਵੋ ਨਰ ਨਾਰਾਇਣੋ ਨਾਰਾਇਣੋ ਜਿਤ ਚੂਕਾ ਜਮ ਝਗੜ ਚਗੋਲ ਸ਼ਲੋਕ ਮਹੱਲਾ ਚੌਥਾ ਹਰ ਜਨ ਹਰ ਹਰ ਚਾਉਂਦਿਆ ਸਰਸੰਧਿਆ ਗਾਵਾਰ ਨਾਨਕ ਹਰ ਜਨ ਹਰ ਲਿਵ ਉਬਰੇ ਜਿਨ ਸੰਧਿਆ ਤਿਸ ਫਿਰ ਮਾਰ ਮਹੱਲਾ ਚੌਥਾ ਅਖੀਂ ਪ੍ਰੇਮ ਕਸਾਈਆ ਹਰ ਹਰ ਨਾਮ ਪਿਖੰਨ ਜੇਕਰ ਦੂਜਾ ਦੇਖ ਦੇ ਜਨ ਨਾਨਕ ਕੱਢ ਦੇ ਚੰਨ ਪੌੜੀ ਜਲ ਥਲ ਮਹੀਲ ਪੂਰਨੋ ਆ ਪਰੰਪਰ ਸੋਈ ਜੀਅ ਜੰਤ ਪ੍ਰਤਪਾਲਦਾ ਜੋ ਕਰੇ ਸੋ ਹੋਈ ਮਾਤ ਪਿਤਾ ਸੁਤ ਭਰਾਤ ਮੀਤ ਤਿਸ ਬਿਨ ਨਹੀਂ ਕੋਈ ਕਟ ਕਟ ਅੰਤਰ ਰਵ ਰਹਿਆ ਜੱਪੇ ਹੋ ਜਨ ਕੋਈ ਸਗਲ ਜਪ ਹੋ ਗੋਪਾਲ ਗੁਣ ਪਰਗਟ ਸਭ ਲੋਈ ਸਲੋਕ ਮਹੱਲਾ ਚੌਥਾ ਗੁਰਮੁਖ ਮਿਲੇ ਸੇ ਸਜਣਾ ਹਰ ਪ੍ਰਭ ਪਾਇਆ ਰੰਗ ਜਨ ਨਾਨਕ ਨਾਮ ਸਲਾਹ ਹੈ ਤੂੰ ਲੁਡ ਲੁਡ ਦਰਗਹਿ ਵੰਜ ਮਹੱਲਾ ਚੌਥਾ ਹਰ ਤੂੰ ਹੈਂ ਦਾਤਾ ਸਭ ਸਦਾ ਸਭ ਜੀਅ ਤੁਮਾਰੇ ਸਭ ਤੁਧੈ ਨੋ ਆਰਾਧ ਦੇ ਦਾਨ ਦੇਹ ਪਿਆਰੇ ਹਰ ਦਤ ਦਾ ਤਾਰ ਹੱਥ ਕੱਡਿਆ ਮੀਹੋ ਵੁੱਠਾ ਸੈਸਾਰੇ ਅਨ ਜਮਿਆ ਖੇਤੀ ਭਾਉ ਕਰ ਹਰ ਨਾਮ ਸਮਾਰੇ ਜਨ ਨਾਨਕ ਮੰਗੈ ਦਾਨ ਪ੍ਰਭ ਹਰ ਨਾਮ ਆਧਾਰੇ ਪੌੜੀ ਇੱਛਾ ਮਨ ਕੀ ਪੂਰੀ ਐ ਜਪੀਐ ਸੁਖ ਸਾਗਰ ਹਰ ਕੇ ਚਰਨ ਆਰਾਧਿਐ ਗੁਰ ਸਬਦ ਰਤਨਾਗਰ ਮਿਲ ਸਾਧੂ ਸੰਗ ਉਧਾਰ ਹੋਏ ਫਟ ਜਮ ਕਾਗਰ ਜਨਮ ਪਦਾਰਥ ਜੀਤੀਐ ਜਪ ਹਰ ਬੈਰਾਗਰ ਸਭ ਪਵਹੁ ਸਰਨ ਸਤਗੁਰੂ ਕੀ ਬਿਨ ਸਹਿ ਦੁਖ ਦਾਗਰ ਸਲੋਕ ਮਹੱਲਾ ਚੌਥਾ ਹਾਉ ਟੁੰਡੇਂ ਦੀ ਸਜਣਾ ਸਜਣ ਮੈਂਡਾ ਨਾਲ ਜਨ ਨਾਨਕ ਅਲਖ ਨ ਲਖੀਐ ਗੁਰਮੁਖ ਦੇਹ ਦਿਖਾਲ ਮਹੱਲਾ ਚੌਥਾ ਨਾਨਕ ਪ੍ਰੀਤ ਲਾਈ ਤਿਨ ਸਚੈ ਤਿਸ ਬਿਨ ਰਹਿਣ ਨਾ ਜਾਈ ਸਤਿਗੁਰ ਮਿਲੇ ਤਾਂ ਪੂਰਾ ਪਾਈ ਹੈ ਹਰ ਰਸ ਰਸਨ ਰਸਾਈ ਪੌੜੀ ਕੋਈ ਗਾਵੇ ਕੋ ਸੁਣੇ ਕੋ ਉਚਰ ਸੁਣਾਵੇ ਜਨਮ ਜਨਮ ਕੀ ਮਲ ਉਤਰੈ ਮਨ ਚਿੰਦਿਆ ਪਾਵੈ ਆਵਣ ਜਾਣਾ ਮੀਟੀਐ ਆਰ ਕੇ ਗੁਣ ਗਾਵੈ ਆਪ ਤਰਹਿ ਸੰਗੀਤ ਰਾਹੇ ਸਭ ਕੁਟੰਬ ਤਰਾਵੈ ਜਨ ਨਾਨਕ ਤਿਸ ਬਲ ਹਾਰਣ ਜੋ ਮੇਰੇ ਹਰ ਪ੍ਰਭ ਭਾਵੈ ਸੁਧ ਰਾਗ ਕਨੜਾ ਬਾਣੀ ਨਾਮਦੇਵ ਜੀਓ ਕੀ ਇੱਕ ਓੰਕਾਰ ਸਤ ਗੁਰ ਪ੍ਰਸਾਦ ਐਸੋ राम राए अंतर जामी जैसे दर्पण माहे बदन परवानी रहाव बसे कटा कट लीप ना छीपै बंधन मुक्तता जात ना दिसै पानी माहे देख मुख जैसा नमे को स्वामी विठल ऐसा ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ